पीटीसी नेटवर्क के दर्शकों का स्वागत है जी लीगल कंसल्टेशन विद सिंह लॉ ग्रुप और इस ਵੇਲੇ ਅਸੀਂ ਇੱਕ ਵਾਰ ਫਿਰ ਮੌਜੂਦ ਹਾਂ ਸਿੰਘ ਲॉ ਗਰੁੱਪ ਦੇ ਆਫਿਸ ਦੇ ਵਿੱਚ ਸਾਡੇ ਨਾਲ ਰਾਜਾ ਸਿੰਘ ਤੇ ਰਾਣਾ ਸਿੰਘ ਅਟਾਰਨੀਜ਼ ਮੌਜੂਦ ਨੇ once again thank you so much for your time thank you for having us again you welcome और इंपॉर्टेंट ਚੀਜ਼ਾਂ ਜਿਹੜੇ ਕੁਝ ਮੇਰੇ ਕੋਲ ਸਵਾਲਾਂ ਦੀ ਇੱਕ ਲਿਸਟ ਹੈ ਜਿਹੜੇ ਸਾਡੇ ਐਪੀਸੋਡ ਦੇਖਣ ਤੋਂ ਬਾਅਦ ਲੋਕਾਂ ਦੇ ਵੱਲੋਂ ਆਏ ਨੇ ਬਟ ਉਹ ਸਵਾਲਾਂ ਵੱਲ ਜਾਣ ਤੋਂ ਪਹਿਲਾਂ ਕੁਝ ਇੰਪੋਰਟੈਂਟ ਇਸ਼ੂਜ਼ ਜਿਹੜੇ ਪਿਛਲੇ 15-20 ਦਿਨਾਂ ਦੇ ਵਿੱਚ ਉੱਠੇ ਨੇ ਉਹਨਾਂ ਬਾਰੇ ਜ਼ਰੂਰ ਗੱਲ ਕਰਨੀ ਹੈ ਸਭ ਤੋਂ ਪਹਿਲਾਂ ਇੱਕ ਬਹੁਤ ਪੇਨਫੁਲ ਹੋ ਸਕਦਾ ਔਰਤਾਂ ਦੇ ਵਾਸਤੇ ਜਿਹਦੇ ਵਿੱਚ ਅਟਾਰਨੀ ਜਨਰਲ ਜੈਫ ਸੈਸ਼ਨ ਨੇ ਕੀਤਾ ਆ ਕਿ ਇੰਟਰਪ੍ਰੀਟੇਸ਼ਨ ਇਹ ਹੋਈ ਹੈ ਕਿ ਹੁਣ ਜੇ ਤੁਸੀਂ ਆਪਣੇ ਮੁਲਕ ਦੇ ਵਿੱਚ ਡੋਮੈਸਟਿਕ ਵਾਇਲੈਂਸ ਦੇ ਸ਼ਿਕਾਰ ਹੋ ਤਾਂ ਉਹਦੇ ਆਸਰੇ ਤੁਸੀਂ ਅਮਰੀਕਾ ਚ ਆ ਕੇ ਸਿਟੀਜ਼ਨਸ਼ਿਪ ਨਹੀਂ ਮੰਗ ਸਕਦੇ ਜਾਂ ਇੱਥੇ ਢਾਰਸ ਨਹੀਂ ਲੈ ਸਕਦੇ ਅਸਾਈਲਮ ਨਹੀਂ ਲੈ ਸਕਦੇ ਉਹਦਾ ਕੀ ਮਤਲਬ ਹੋਇਆ ਇਹਦਾ ਮਤਲਬ ਜਿਹੜੀ ਕੋਈ ਦੋ ਚੀਜ਼ਾਂ ਸੀਗੀ ਇੱਕ ਸੀਗੀ ਡੋਮੈਸਟਿਕ ਵਾਇਲੈਂਸ ਦੀ ਤੇ ਇੱਕ ਦੂਸਰੀ ਸੀਗੀ ਗੈਂਗ ਵਾਇਲੈਂਸ ਸੋ ਜੇ ਤੁਸੀਂ ਦੂਸਰੀ ਕੰਟਰੀ ਤੋਂ ਆ ਰਿਹਾ ਟੂ ਦ USA ਤੇ ਤੁਸੀਂ ਇੱਥੇ ਆ ਕੇ ਅਸਾਈਲਮ ਅਪਲਾਈ ਕਰਨੀ ਆ ਹੁਣ law ਬਣਾਤੀ that ਤੁਸੀਂ ਇਸ ਦੋ ਚੀਜ਼ਾਂ ਨਾਲ ਨਹੀਂ ਅਪਲਾਈ ਕਰ ਸਕਦੇ so you cannot get asylum ਜੇ ਤੁਸੀਂ domestic violence claim ਕਰ ਰਹੇ ਹੋ or ਜੇ ਤੁਸੀਂ gang violence claim ਕਰ ਰਹੇ ਜਿਹੜੀ of the home country ਤੋਂ ਪਰ ਇਹਦਾ ਫਿਰ ਅਸਰ ਕਿਹਦੇ ਤੇ ਹੋਇਆ ਹੁਣ I mean ਫਰਕ it affects ਜਿਹੜੀ mostly women ਦਾ ਫਰਕ ਹੁੰਦਾ women and children so ऐसे केसेस ਪਹਿਲਾਂ ਵੱਡੀ ਗਿਣਤੀ ਚ ਆ ਰਹੇ ਸੀ ਕਿ ਮੈਨੂੰ ਆਪਣੇ ਮੁਲਕ ਦੇ ਵਿੱਚ ਜਿਹੜਾ ਟੌਰਚਰ ਕੀਤਾ ਜਾ ਰਿਹਾ ਔਰਤਾਂ ਵੱਲੋਂ ਮੇਰੇ ਹਸਬੰਡ ਵੱਲੋਂ ਜਾਂ ਮੇਰੀ ਫੈਮਿਲੀ ਵੱਲੋਂ ਤੇ ਮੈਨੂੰ ਅਮਰੀਕਾ 'ਚ ਥਾਂ ਮਿਲੇ ਇਦਾਂ ਦੇ ਕੇਸਿਸ ਆਉਂਦੇ ਸੀ ਪਹਿਲਾਂ ਹਾਂ ਜੇ ਮੇਨ ਕੇਸ ਡਿਸੀਜਨ ਹੋਈ ਸੀਗੀ women ਦੇ ਬਾਰੇ ਹੀ ਸੀਗੀ it was a woman that she was asylum apply ਕਰ ਰਹੀ ਸੀਗੀ based off domestic violence or country ਦੇ ਵਿੱਚ ਇੰਡੀਆ ਦੇ she wasn't from India but cases common ਜੋ ਵੀ ਹੈਗੇ ਤੁਸੀਂ ਕਿਤੇ ਤੋਂ it's the same thing ਪਰ ਇਹ ਕੇਸਿਸ ਇੰਡੀਆ ਚੋਂ ਵੀ ਆਉਂਦੇ ਨੇ ਹਾਂਜੀ ਬਹੁਤ ਆਉਂਦੇ ਆ ਇੱਕ ਰਸਤਾ ਜਿਹੜਾ ਇਹ ਬੰਦ ਹੋਇਆ ਲੋਕਾਂ ਦੇ ਵਾਸਤੇ exactly ਹਾਂਜੀ so ਆਪਸ਼ਨ women's ਵਾਸਤੇ ਹਲੇ pretty much ਬੰਦ ਹੋ ਗਈ ਕੋਈ ਆਪਸ਼ਨ ਹੈ ਹੀ ਨਹੀਂ ਉਹਨਾਂ ਦੇ ਵਾਸਤੇ ਓਕੇ ਇਸ ਤੋਂ ਇਲਾਵਾ ਇੱਕ ਵੱਡਾ ਇਸ਼ੂ ਹੋਇਆ ਜਿਹੜੀ ਗੱਲ ਖਾਸ ਤੌਰ ਤੇ ਆਈ ਹੈ ਆਮ ਤੌਰ ਤੇ ਇਹ ਸੀਗਾ ਕਿ ਪ੍ਰੈਜ਼ੀਡੈਂਟ ਟਰੰਪ ਨੇ ਡੋਮੈਸਟਿਕ ਕੋਈ ਆਪਣਾ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਆ ਉਸ ਤੋਂ ਬਾਅਦ ਉਹਦੀ ਅਪਰੂਵਲ ਲੈਣ ਦੇ ਲਈ ਉਹਨਾਂ ਨੂੰ ਸੈਨੇਟ ਹਾਊਸ ਜਾਣਾ ਪੈਣਾ ਆ ਹੁਣ ਵਿੱਚ ਦਾ ਰਾਹ ਇਹ ਨਿਕਲ ਰਿਹਾ ਹੈ ਕਿ ਅਟਾਰਨੀ ਜਨਰਲ ਕਹਿ ਰਹੇ ਨੇ ਕਿ ਸਾਨੂੰ ਨਵਾਂ ਲਾਅ ਬਣਾਉਣ ਦੀ ਲੋੜ ਨਹੀਂ ਅਸੀਂ ਲਾਅ ਦੀ ਰੀਇੰਟਰਪ੍ਰੀਟੇਸ਼ਨ ਕਰਾਂਗੇ ਹੁਣ ਤੱਕ ਜਿਹੜੇ ਸਟੂਡੈਂਟਸ ਇੱਥੇ ਸੀਗੇ ਜਿਸ ਦਿਨ ਤੋਂ ਸਟੂਡੈਂਟ ਵੀਜ਼ਾ ਖਤਮ ਹੁੰਦਾ ਆ ਉਸ ਤੋਂ ਬਾਅਦ ਆਮ ਤੌਰ ਤੇ ਉਹਨਾਂ ਨੂੰ ਕਦੇ 3 ਕਦੇ 6 ਮਹੀਨੇ ਦਾ ਗ੍ਰੇਸ ਪੀਰੀਅਡ ਮਿਲ ਜਾਂਦਾ ਆ ਨਵੀਂ ਆਪਸ਼ਨ ਲੱਭਣ ਦੇ ਵਾਸਤੇ ਪਰ ਹੁਣ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਜਿਸ ਦਿਨ ਤੁਹਾਡਾ ਵੀਜ਼ਾ ਮੁੱਕਦਾ ਆ ਉਸ ਦਿਨ ਤੋਂ ਅਸੀਂ ਤੁਹਾਡੇ ਇਲੀਗਲ ਹੋ ਜਾਣ ਦੇ ਦਿਨ ਗਿਣਨੇ ਸ਼ੁਰੂ ਕਰ ਦਾਂਗੇ ਇਹਦਾ ਕੀ ਅਸਰ ਪਏਗਾ ਸਟੂਡੈਂਟਸ ਤੇ ਹਾਂਜੀ ਉਹ ਬੇਸਿਕਲੀ ਪਹਿਲਾਂ ਤਾਂ ਥੋੜੀ ਜਿਹੀ ਡੈਫੀਨੇਸ਼ਨ ਲਾਅ ਚ ਵੇਗ ਸੀਗੀ ਕੋਈ ਕਲੀਅਰ ਸੀਗੀ ਕਿਦੋਂ ਤੁਹਾਡਾ ਗ੍ਰੇਸ ਪੀਰੀਅਡ ਸ਼ੁਰੂ ਹੁੰਦਾ ਸੀਗਾ ਕਿ ਤੁਹਾਡੇ ਕੋਲ ਕਿੰਨਾ ਟਾਈਮ ਹੈਗਾ ਰਹਿਣ ਵਾਸਤੇ ਆਫਟਰ ਯੂਰ ਸਟੂਡੈਂਟ ਵੀਜ਼ਾ ਔਰ ਵੈਨ ਤੁਸੀਂ ਯੂ ਹੈਵ ਟੂ ਗੋ ਬੈਕ ਜਿਸ ਤੁਹਾਡਾ ਸਟੂਡੈਂਟ ਵੀਜ਼ਾ ਖਤਮ ਹੋ ਗਿਆ ਇਹਦੇ ਨਾਲ ਉਹਨੇ ਕਲੀਅਰਲੀ ਦੱਸਦਾ ਕਹਿਤਾ that as soon as your student visa end ho gaya you have no more grace period to see right away immediately India jana India we wherever tusi country to aa rahe you have to go back to o country to wapas jana paina so koi grace period nahi hai gaya sometimes jo ithe aande student visa वास्ते extension भी मांगते हैं right extension ਦੇ ਵਾਸਤੇ ਥੋੜਾ ਜਿਹਾ ਟਾਈਮ ਲੱਗਦਾ sometimes 3 ਮਹੀਨੇ ਲੱਗਦੇ ਆ sometimes 5 months ਜੌਬ ਲੱਭਦੇ ਆ ਕਈ ਵਾਰੀ ਹਾਂਜੀ ਉਹ ਵੀ ਜੋ ਵੀ you're changing your student visa status to a work status ਉਹਦੇ ਨਾਲ but ਹੁਣ ਹੋ ਗਿਆ ਹੈ basically that ਤੁਸੀਂ ਥੋੜੀ student visa ਤੇ ਪਹਿਲਾਂ expiration date ਤੇ ਸਾਰਾ ਕੁਝ ਹੋਣਾ ਚਾਹੀਦਾ ਤੁਹਾਡਾ student visa expire ਹੋ ਗਿਆ ਤੁਸੀਂ pretty much ਇੱਥੇ out of status ਹੋ ਗਏ and you're illegal at that point ਕੋਈ grace period ਨਹੀਂ ਹੈਗੀ ਇਹਦਾ ਮਤਲਬ ਤੁਸੀਂ ਰਿਨਿਊਅਲ ਜਿਹੜਾ ਆ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਅਪਲਾਈ ਕਰੋ ਹਾਂਜੀ 100% ਪਰ ਉਹਦੇ ਚ ਹੁਣ ਮੈਨੂੰ ਇੱਕ ਗੱਲ ਦੱਸੋ ਜਿਹਨੇ ਦੇ ਸਟੂਡੈਂਟ ਵੀਜ਼ਾ ਦੇ ਅੱਗੇ ਐਕਸਟੈਂਸ਼ਨ ਕਰਨੀ ਹੈ ਉਹ ਤੇ ਅਪਲਾਈ ਕਰ ਲੂ ਜਿਹਨੇ ਜੌਬ ਲੱਭਣੀ ਉਹ ਪਹਿਲਾਂ ਕਿੱਦਾਂ ਜੌਬ ਦਾ ਸਰਟੀਫਿਕੇਟ ਲੈ ਆਏਗਾ it's difficult but basically sort of option ਹੈਗੀ is to ਦੇਖਣ ਵਾਸਤੇ to search just ਉਹਨੂੰ ਪਤਾ ਤੁਹਾਡੀ ਸਟੂਡੈਂਟ ਵੀਜ਼ਾ ਐਕਸਪਾਇਰ ਹੋ ਰਿਹਾ ਕੋਈ ਇਸ ਮਹੀਨੇ ਤੇ ਇਸ ਟਾਈਮ ਤੇ ਵਿੱਚ you have to be prudent and active. Do your job active act first right ਤੁਸੀਂ ਵੇਟ ਨਾ ਕਰੋ it should be your responsibility to act first ਜਿਹੜੀ ਮੈਟਰਸ ਤੁਸੀਂ ਜਾਣਦੇ ਵੀਜ਼ਾ 3 ਮਹੀਨੇ ਐਕਸਪਾਇਰ ਕਰਦਾ so I have to reapply now ਜੇ ਤੁਸੀਂ ਐਕਸਟੈਂਡ ਕਰਨਾ ਕੋਈ ਹੋਰ ਪ੍ਰੋਗਰਾਮ ਸਰਚ ਕਰਕੇ ਹੋਰ ਪ੍ਰੋਗਰਾਮ ਅਪਲਾਈ ਕਰੋ ਸਾਰੇ ਸਟੂਡੈਂਟ ਜਿਹੜੇ US ਹੈਗੇ ਉਹਨਾਂ ਨੂੰ ਇਹ ਧਿਆਨ ਰੱਖਣਾ ਪੈਣਾ ਹੈ ਕਿ ਹੁਣ ਤੁਸੀਂ ਸਟੂਡੈਂਟ ਵੀਜ਼ਾ ਮੁੱਕਣ ਦਾ ਇੰਤਜ਼ਾਰ ਨਹੀਂ ਕਰ ਸਕਦੇ ਪਹਿਲਾਂ ਐਪਲੀਕੇਸ਼ਨ ਪਾਉਣੀ ਪੈਣੀ ਹੈ ਪਰ ਇਹਦਾ ਨੁਕਸਾਨ ਕਿ ਅਮਰੀਕਾ ਨੂੰ ਖੁਦ ਨਹੀਂ ਹੋਏਗਾ ਜਿਹੜੇ ਚੰਗੀਆਂ ਡਿਗਰੀਜ਼ ਲੈ ਕੇ ਇੱਥੇ ਆ ਕੇ ਜੌਬ ਕਰ ਸਕਦੇ ਸੀ ਇੱਥੇ ਕੰਟਰੀਬਿਊਟ ਕਰ ਸਕਦੇ ਸੀ ਉਹ ਵਾਪਸ ਆਪਣੇ ਮੁਲਕ ਜਾਣਗੇ ਉਹ ਦੂਸਰਾ ਆਪਸ਼ਨ ਵੀ ਹਲੇ ਵੀ ਹੈਗਾ J1 ਵੀਜ਼ਾ ਦੂਸਰਾ ਆਪਸ਼ਨ ਹਲੇ ਹੈਗਾ ਉਹਨਾਂ ਦੇ ਵਾਸਤੇ is a little bit more research scholars ਹੈਗੇ more advanced degrees ਉਹਨਾਂ ਦੇ ਵਾਸਤੇ options ਹਲੇ ਉਹ ਵੀ ਹੈਗੇ but just student visa ਤੁਸੀਂ transfer ਕਰਨਾ ਤੁਹਾਡੇ visa student visa ਦਾ status ਤੁਸੀਂ change ਕਰਨਾ to another J1 ਉਹਦੇ ਨਾਲ you have to be proactive ਹੁਣ requirement general rule ਹੈਗੀ that ਤੁਸੀਂ
ਤੇ ਤੁਹਾਡਾ ਸਟੂਡੈਂਟ ਵੀਜ਼ਾ ਐਕਸਟੈਂਸ਼ਨ ਸਟੂਡੈਂਟ ਵੀਜ਼ਾ ਐਕਸਪਾਇਰ ਹੋ ਰਿਹਾ ਜਨਰਲ ਹੈਗੀ ਆ ਵਿਦਿਨ 45 ਡੇਜ਼ ਆਫ ਐਕਸਪੀਰੇਸ਼ਨ ਤੁਸੀਂ ਸਾਰਾ ਕੁਝ ਪਹਿਲਾਂ ਐਪਲੀਕੇਸ਼ਨ ਐਕਸਟੈਂਸ਼ਨ ਵਾਸਤੇ ਕਰਨੀ ਪੈਣੀ ਆ ਔਰ whatever else you want to change your status at least 45 days before your expiration ਸੋ ਇਹਦਾ ਮਤਲਬ 1.5 ਮਹੀਨਾ ਪਹਿਲਾਂ ਸ਼ੁਰੂ ਹੋ ਜਾਓ ਅਗਲੇ 1.5 ਮਹੀਨਾ ਮਿਲਣ ਦੀ ਕੋਈ ਉਮੀਦ ਨਹੀਂ ਆਮ ਤੌਰ ਤੇ 6 ਮਹੀਨੇ ਵੀ ਮਿਲ ਜਾ ਕਰਦੇ ਸੀਗੇ ਓਕੇ ਇੱਕ ਵੱਡਾ ਇਸ਼ੂ ਜਿਹੜਾ ਸੋਮਵਾਰ ਨੂੰ ਕਲੀਅਰ ਹੋਇਆ ਪਿਛਲੇ ਹਫਤੇ ਉਹ ਸੀਗਾ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈ ਕਿ ਜਿਹੜਾ ਪ੍ਰੈਜ਼ੀਡੈਂਟ ਟਰੰਪ ਦਾ 7 ਕੰਟਰੀ ਬੈਨ ਹੈ ਉਹ ਇਲੀਗਲ ਨਹੀਂ ਹੈ ਇਟਸ ਨਾਟ ਅ ਮੁਸਲਿਮ ਬੈਨ ਇਟਸ ਜਸਟ ਅ ਟਰੈਵਲ ਬੈਨ ਕਿਉਂਕਿ ਜਿਹੜਾ ਯੂਐਸ ਹੈ ਉਹਨਾਂ ਕੰਟਰੀਜ਼ ਦੇ ਵਿੱਚ ਤੁਹਾਡਾ ਬੈਕਗ੍ਰਾਉਂਡ ਚੈੱਕ ਨਹੀਂ ਕਰ ਸਕਦਾ ਇਸ ਲਈ ਤੁਹਾਨੂੰ ਉਹ ਨਹੀਂ ਆਉਣ ਦੇਗਾ Where do you think people stand on this? Well, with this particular cheese, it's the third version. तीसरी बारी उन्होंने travel ban बनाया. तो हुन Supreme Court कह रही है that because only the argument is it's constitutional. The president he has the right for the national security वास्ते to decide कौन enter कर सकता कौन नहीं enter कर सकता. So they're also reliance they held the ban up, so it's no longer ਜਿਹੜੀ language ਹੈਗੀ ਨਾ ban ਚ it's no longer directed towards Muslim technically ਹਾਲੇ ਤੱਕ Muslim countries ਦੀ ban ਉਹੀ ਹੈ ਨਾ ਹਰਟ ਤੇ ਉਹਨਾਂ ਨਹੀਂ ਹੋਣਾ ਆ ਹਰਟ ਉਹਨਾਂ ਦੀ ਹੋਣਾ ਆ but ਉਹਦੇ ਨਾਲ they ਕਹਿ ਰਹੇ it's no longer specifically for the Muslims ਹੁਣ ਕਹਿ ਰਹੇ it's just the country in general ਜਿਹੜੀ ਕੋਈ country ਚ ਕੋਈ ਜ਼ਿਆਦਾ conflict ਹੈਗੀ ਆ ਉਹ ਇੱਥੇ ਆ ਕੇ they're gonna cause problems so ਇਹਦੇ ਨਾਲ ਦੋ ਹੋਰ countries like Venezuela ਵੀ add ਕੀਤੀ ਸੀਗੀ which Venezuela ਉਹਨਾਂ ਦੀ it's a very like civil war and a big problem ਹੈਗੀ so ਉਸ country ਨਾਲ ਤੁਸੀਂ ਕਹਿ ਸਕਦੇ they're not Muslim Venezuela ਸਾਰੇ usually Christians or ਹੋਰ ਕੁਛ ਹੁੰਦੇ ਆ ਉਹਦੇ ਨਾਲ ਉਹੀ same argument they're not good people to bring to the United States ਤਾਂ ਕਿ the travel ban is they let ਪਰ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਇਹਦਾ ਮਤਲਬ ਇਹ ਵੀ ਹੋ ਗਿਆ ਹੁਣ ਇਹਦੀ ਇੰਟਰਪ੍ਰੀਟੇਸ਼ਨ ਭਵਿੱਖ ਦੇ ਵਿੱਚ ਇਹ ਰਹੇਗੀ ਕਿ ਪ੍ਰੈਜ਼ੀਡੈਂਟ ਜਦੋਂ ਮਰਜ਼ੀ ਦਸਤਖਤ ਕਰਕੇ ਕਿਸੇ ਵੀ ਕੰਟਰੀ ਨੂੰ ਆਉਣ ਤੋਂ ਰੋਕ ਸਕਦਾ ਹੈ ਹਾਂ ਜੀ ਉਹਦੇ ਨਾਲ ਪ੍ਰੈਸੀਡੈਂਟ ਬਣ ਗਈ ਹੁਣ ਪ੍ਰੈਸੀਡੈਂਟ ਬਣ ਗਈ ਹੈ ਹੁਣ whatever president not just Trump the ਬਾਅਦ ਚ ਵੀ ਕਰ ਸਕਦਾ ਉਹਨਾਂ ਦੀ ਪਾਵਰ ਹੈਗੀ ਹੈ ਐਗਜ਼ੀਕਿਊਟਿਵ ਪਾਵਰ ਲੇਕਿਨ ਹਾਊਸ ਦੀ ਵੇਟ ਨਹੀਂ ਕਰਨੀ ਐਗਜ਼ੈਕਟਲੀ ਉਹਨਾਂ ਦੀ ਐਗਜ਼ੀਕਿਊਟਿਵ ਪਾਵਰ ਚ ਆਪਸ਼ਨਸ ਹੈਗੇ ਆ ਕਰ ਸਕਦੇ ਆ ਐਂਡ ਬਟ that decision ਕੀਤਾ ਸੀਗਾ is very ਹਲੇ ਵੀ ਬਹੁਤ ਕੰਟਰੋਵਰਸ਼ੀਅਲ ਸੀਗਾ decision ਹੈਗਾ 5 to 4 5 justices in favor of 4 in disfavor so very controversial decision ਸੀਗਾ ਹਲੇ so it's not a clear decision ਸਾਰੇ justices ਨੇ ਇਕੱਠੇ ਨਹੀਂ ਕਹਿ ਕੇ ਕਿਹਾ ਸੀਗਾ ਕਰ ਸਕਦੇ ਆ ਇਟਸ ਅ ਵੈਰੀ ਕੰਟਰੋਵਰਸ਼ੀਅਲ ਬਟ ਸੋ ਨਵਾਂ ਜੱਜ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਆਉਣ ਤੋਂ ਬਾਅਦ ਅਪਾਇੰਟ ਕੀਤਾ ਸੀਗਾ ਉਹਦਾ ਫਾਇਦਾ ਉਹਨਾਂ ਨੂੰ ਫਾਈਨਲੀ ਹੋਇਆ ਹੈ ਐਗਜ਼ੈਕਟਲੀ ਡਿਸਾਈਡਿੰਗ ਫੈਕਟਰ ਉਹੀ ਸੀਗਾ ਜੇ ਤੁਸੀਂ ਸੋਚ ਸੋਗੇ ਜਿਹੜੀ ਓਬਾਮਾ ਨੇ ਅਪਾਇੰਟ ਕੀਤਾ ਸੀਗਾ ਉਹਦੀ ਅਪਰੂਵਲ ਨਹੀਂ ਹੋਈ ਜੇ ਉਸ ਬੰਦਾ ਸੁਪਰੀਮ ਕੋਰਟ 'ਚ ਬੈਠਾ ਸੀਗਾ instead of Trump's nomination ਫਿਰ ਸ਼ਾਇਦ decision travel ban ਉਹਨਾਂ ਨੇ ਕਹਿ ਸੀਗੇ it's illegal so it could have been 5-4 the other way so ਇੱਕ ਵੋਟ ਦੇ ਨਾਲ ਜਿਹੜਾ ਚੇਂਜ ਆਉਂਦਾ ਹੈ ਓਕੇ ਸੋ ਇੱਕ ਕੁਐਸਚਨ ਸਾਡੇ ਕੋਲ ਆਇਆ ਆ ਜਦੋਂ ਅਸੀਂ ਰਿਮੂਵਲ ਦੀ ਗੱਲ ਕਰਦੇ ਹਾਂ ਕਿ ਤੁਸੀਂ ਜਿਹੜੀ ਤੁਹਾਡੇ ਡਿਪੋਰਟੇਸ਼ਨ ਲੱਗੀ ਹੈ ਉਹਨੂੰ ਤੁਸੀਂ ਡਿਪੋਰਟੇਸ਼ਨ ਨੂੰ ਰੁਕਵਾ ਸਕਦੇ ਹੋ ਕਿਸੇ ਤਰ੍ਹਾਂ ਨਾਲ ਇੱਕ ਕੁਐਸਚਨ ਇਹ ਆਇਆ ਹੁਣ ਲੋਕ ਆਪਣਾ ਨਾਮ ਨਹੀਂ ਦੱਸਣਾ ਚਾਹੁੰਦੇ ਪਹਿਲਾਂ ਦੱਸ ਦਵਾਂ ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਤੁਹਾਡੀ ਆਈਡੈਂਟੀ ਸੇਫ ਰਵੇ ਸੀਕ੍ਰੇਟ ਰਵੇ ਸਪੈਸ਼ਲੀ ਜੇ ਤੁਹਾਨੂੰ ਫਿਕਰ ਹੈ ਪਰ ਮੈਂ ਸਵਾਲ ਜ਼ਰੂਰ ਦੱਸ ਦਿੰਦਾ ਕੁਝ ਲੋਕ ਹੈਗੇ ਇਹ ਇੱਕ ਇਨਸਾਨ ਦਾ ਭੇਜਿਆ ਹੋਇਆ ਕੁਐਸਚਨ ਹੈ ਸਾਡੇ ਇੱਕ ਵਿਊਅਰ ਦਾ ਪਰ ਬਹੁਤ ਸਾਰੇ ਲੋਕ ਐਸੇ ਹੈਗੇ ਜਿਹੜੇ ਕਹਿੰਦੇ ਕਿ ਅਸਾਈਲਮ ਵਾਲਾ ਜਿਹੜਾ ਸਾਡਾ ਐਪੀਸੋਡ ਵੇਖ ਕੇ ਉਹਨਾਂ ਨੇ ਪੁੱਛਿਆ ਕਿ ਅਸੀਂ ਇੱਥੇ ਬੜੇ ਸਾਲਾਂ ਤੋਂ ਹੈਗੇ ਆ ਪਰ ਕਦੇ ਅਸਾਈਲਮ ਨਹੀਂ ਅਪਲਾਈ ਕੀਤਾ ਡਿਪੋਰਟੇਸ਼ਨ ਲੱਗ ਗਈ ਸੀ ਹੁਣ ਡਰ ਇਹ ਲੱਗਦਾ ਵੀ ਅਸੀਂ ਅਪਲਾਈ ਕਰਨ ਜਾਵਾਂਗੇ ਕੋਰਟ 'ਚ ਚੁੱਕ ਕੇ ਡਿਪੋਰਟ ਕਰ ਦੇਣਗੇ ਉਹਦੇ ਵਾਸਤੇ ਕੋਈ ਸੋਲੂਸ਼ਨ ਹੈਗਾ ਹਾਂਜੀ ਸੋ ਜਿਹੜੇ ਬੰਦੇ ਦੀ ਇੱਥੇ USA ਰਹਿ ਰਿਹਾ ਤੇ ਬਹੁਤ ਸਾਲ ਦੇ ਰਹਿ ਰਿਹਾ ਤੇ ਹੁਣ ਉਹਨਾਂ ਦੀ ਫਾਈਨਲੀ ਡਿਪੋਰਟੇਸ਼ਨ ਦੀ ਆਰਡਰ ਆ ਗਈ ਤੇ ਹੁਣ ਡਿਪੋਰਟੇਸ਼ਨ ਪ੍ਰੀਸੀਡਿੰਗ 'ਚ ਬੈਠੇ ਹੋਇਆ ਉਹਨਾਂ ਦੇ ਉਸ ਬੰਦੇ ਦੀ ਤਿੰਨ ਆਪਸ਼ਨਸ ਹੈਗੀਆਂ ਦੋ ਤਿੰਨ ਆਪਸ਼ਨਸ ਹੈਗੀਆਂ ਮੇਨ ਆਪਸ਼ਨਸ ਹੈਗੀ ਉਹਨਾਂ ਦੇ ਕਹਿੰਦੇ non-LPR cancellation of removal meaning ਤੁਸੀਂ legal permanent resident ਨਹੀਂ ਹੈਗੇ ਤੇ ਤੁਸੀਂ ਜਿਹੜੀ ਆਪਦੀ ਡਿਪੋਰਟੇਸ਼ਨ ਹੈਗੀ ਹੈ ਤੁਸੀਂ ਉਹਨਾਂ ਨੂੰ ਕੈਂਸਲ ਕਰਵਾਉਣੀ ਆ ਉਹ ਕਿੱਦਾਂ ਹੋ ਸਕਦੀ ਹੈ ਉਹ ਹੋ ਸਕਦੀ ਹੈ ਬੇਸਿਕਲੀ ਕੁਆਲੀਫਿਕੇਸ਼ਨਸ ਹੁੰਦੀ ਹੈ ਰਾਈਟ ਜਿਹੜੀ ਚਾਰ ਮੇਨ ਕੁਆਲੀਫਿਕੇਸ਼ਨਸ ਹੈਗੀ ਹੈ ਪਹਿਲੀ ਯੂ ਹੈਵ ਟੂ ਬੀ ਇਨ ਡਿਪੋਰਟੇਸ਼ਨ ਪ੍ਰੋਸੀਡਿੰਗਸ ਦੂਸਰੀ ਕੁਆਲੀਫਿਕੇਸ਼ਨ ਹੁੰਦੀ ਹੈ that you have to be here for continuously 10 ਸਾਲ ਦੀ ਰਿਕੁਆਇਰਮੈਂਟ ਹੁੰਦੀ ਹੈ so you have to be here in the US for 10 years minimum ਤੀਸਰੀ ਰਿਕੁਆਇਰਮੈਂਟ ਤੁਸੀਂ you have to have a qualifying relative ਮਤਲਬ ਕੋਈ husband wife
children or ਜਿਹਦੇ ਕਰਕੇ ਥੋੜਾ ਇੱਥੇ ਰਹਿਣਾ ਜ਼ਰੂਰੀ ਹੈ ਹਾਂਜੀ exactly And when they have to be permanent residents or citizens. ਆਲਰੇਡੀ ਸਿਟੀਜ਼ਨ ਹੋਣ ਜਾਂ ਗ੍ਰੀਨ ਕਾਰਡ Or permanent resident, residents. ਓਕੇ ਸੋ ਰੀਸੈਂਟਲੀ ਕੇਸ ਹੋਇਆ ਸੀ ਜਿਹਦੇ ਚ ਇੱਕ ਸ਼ਖਸ ਦੀ ਇੱਥੇ ਆਉਣ ਦੇ 4 ਸਾਲ ਬਾਅਦ ਡਿਪੋਰਟੇਸ਼ਨ ਲੱਗੀ ਸੀ ਇੱਕ ਚਾਈਨੀਜ਼ ਬੰਦੇ ਨਾਲ ਹੋਇਆ ਸੀ ਕਿਸੇ ਨਾਲ ਵੀ ਹੋ ਸਕਦਾ ਆ ਪਰ ਉਹ 16 ਸਾਲ ਪਹਿਲਾਂ ਇੱਥੇ ਆਇਆ ਸੀਗਾ ਸੋ 12 ਸਾਲ ਦਾ ਉਹ ਇੱਥੇ ਵਿਆਹ ਕਰਾ ਕੇ ਸੈਟਲਡ ਹੈ ਉਹਨੂੰ ਫਿਰ ਆਈਸ ਨੇ ਪਿਕ ਕਰਕੇ ਡਿਪੋਰਟ ਕੀਤਾ ਆ ਤਾਂ ਉਸ ਕੇਸ ਦੇ ਵਿੱਚ ਉਹਦੇ ਕੋਲ ਸੋਲੂਸ਼ਨ ਸੀਗਾ ਪਰ ਉਹ ਸ਼ਾਇਦ ਐਕਸੈਸ ਨਹੀਂ ਕਰ ਪਾਇਆ Right, it's the same ਸਵਾਲ ਹੀ ਹੈਗਾ both cases ਇੰਜ ਹੈਗੇ ਬੰਦੇ ਇੱਕ 4 ਸਾਲ ਇੱਥੇ ਹੋਏ 6 ਸਾਲ ਇੱਥੇ ਹੋਏ and they were somehow arrested ਜ਼ਿਆਦਾ ਹੁੰਦੇ ਇਸ ਟ੍ਰੈਫਿਕ ਵਾਇਓਲੇਸ਼ਨਸ ਦੇ ਨਾਲ ਤੁਸੀਂ ਟ੍ਰੈਫਿਕ ਵਾਇਓਲੇਸ਼ਨਸ ਦੇ ਖੜ ਗਏ ਪੁਲਿਸ ਸਾਨੂੰ ਅਰੈਸਟ ਕਰਤਾ ਤੁਹਾਡੀ ਬੈਕਗ੍ਰਾਉਂਡ ਸਰਚ ਸਾਰਾ ਕੁਝ ਆ ਗਿਆ ਕਹਿੰਦੇ ਤੁਸੀਂ ਇੱਥੇ ਲੀਗਲੀ ਰਹਿ ਰਹੇ ਆ ਉਹਦੇ ਨਾਲ ਤੁਹਾਡੇ ਆਪਸ਼ਨਸ ਹੈਗੇ ਆ ਬਸ ਭਾਜੀ ਨੇ ਐਕਸਪਲੇਨ ਕੀਤਾ ਸੀਗਾ ਮਿਨੀਮਮ ਰਿਕੁਆਇਰਮੈਂਟ ਹੈਗੀ 10 ਸਾਲ ਦੀ ਇਫ ਯੂ ਆਰ ਇਨ ਡਿਪੋਰਟੇਸ਼ਨ ਪ੍ਰੋਸੀਡਿੰਗਸ ਤੁਹਾਡੀ ਅਸਾਮ ਦੇ ਕੇਸ ਤਾਂ ਬੰਦਾ ਨਹੀਂ ਹੈਗਾ ਅਸਾਮ ਦੀ ਲੇਟ ਬਸ ਬਹੁਤ ਹੋ ਗਏ ਤੁਹਾਡੀ ਦੂਸਰੀ ਆਪਸ਼ਨ ਹੈਗੀ is cancellation but you have to be here 10-year period that's the main basic minimum requirement ਜੋ ਵੀ ਹੈਗਾ 10 ਸਾਲ ਦੇ ਪੀਰੀਅਡ ਵੀ ਰਿਕੁਆਇਰਮੈਂਟ ਹੈਗੀ ਆ ਔਰ ਬਹੁਤ ਸਾਰੇ ਲੋਕ ਐਸੇ ਹੈਗੇ ਨੇ ਜਿਹੜੇ ਇੰਡੀਆ ਤੋਂ ਜਾਂ ਹੋਰ ਮੁਲਕਾਂ ਤੋਂ ਸਣੇ ਫੈਮਿਲੀ ਆਉਂਦੇ ਨੇ ਕਈ ਵਾਰੀ ਵਿਜ਼ਟਰ ਵੀਜ਼ਾ ਤੇ ਆ ਰਹੇ ਨੇ ਕਈ ਵਾਰੀ ਇਲੀਗਲੀ ਕ੍ਰਾਸ ਕਰਕੇ ਆ ਰਹੇ ਨੇ ਪਰ ਤਾਜ਼ਾ ਸਿਚੁਏਸ਼ਨ ਜਿਹੜੀ ਬਣੀ ਹੈ ਪਹਿਲਾਂ ਫੈਮਿਲੀ ਸੈਪਰੇਟ ਕੀਤੀਆਂ ਗਈਆਂ ਹੁਣ ਕਿਹਾ ਜਾ ਰਿਹਾ ਕਿ ਬੱਚਿਆਂ ਦੇ ਨਾਲ ਰਹਿਣਗੇ ਪਰ ਬਾਰਡਰ ਤੋਂ ਹੀ ਵਾਪਸ ਭੇਜਿਆ ਜਾਏਗਾ ਉਹਦੇ ਕੀ ਹਾਲਾਤ ਬਣਨ ਵਾਲੇ ਨੇ ਉਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਹਾਂ ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ ਅਸੀਂ ਸਿੰਘ ਲਾਅ ਗਰੁੱਪ ਦੇ ਵਿੱਚ ਇਸ ਵੇਲੇ ਰਾਜਾ ਸਿੰਘ ਤੇ ਰਾਣਾ ਸਿੰਘ ਅਟਾਰਨੀਜ਼ ਦੇ ਨਾਲ ਮੌਜੂਦ ਹੈ ਔਰ ਇਹ ਗੱਲ ਮੈਂ ਜ਼ਰੂਰ ਕਰਨੀ ਹੈ ਜਿਹੜੀ ਪਹਿਲਾਂ ਮੈਂ ਡਿਸਕਸ ਕਰ ਗਿਆ ਬ੍ਰੇਕ ਵੇਲੇ ਕਿ ਜਿਹੜੀਆਂ ਫੈਮਿਲੀਜ਼ ਨੂੰ ਸੈਪਰੇਟ ਕੀਤਾ ਜਾ ਰਿਹਾ ਉਸ ਤੋਂ ਬਾਅਦ ਫਿਰ ਇਕੱਠਿਆਂ ਕਰਨ ਦੀ ਗੱਲ ਕੀਤੀ ਗਈ ਹੈ ਪਰ ਉਸ ਤੋਂ ਪਹਿਲਾਂ ਅਸੀਂ ਕੈਂਸਲੇਸ਼ਨ ਆਫ ਰਿਮੂਵਲ ਦੀ ਗੱਲ ਕਰ ਰਹੇ ਸੀ ਤੁਸੀਂ ਇਹ ਦੱਸਿਆ ਹੈ ਕਿ ਉਹਦੇ ਚ ਕੁਆਲੀਫਿਕੇਸ਼ਨ ਕੀ ਹੈਗੀ ਹੈ ਕਿੰਨੇ ਕੁ ਲੋਕਾਂ ਦਾ ਚਾਂਸ ਬਣ ਜਾਂਦਾ ਆ ਰਿਮੂਵਲ ਕੈਂਸਲ ਕਰਾਉਣ ਦਾ So cancellation ਵਾਸਤੇ there is a cap. Every saal, the U.S. government allows 4,000 cancellation cases to be approved. So it's important to see you do it timely and you do it as fast as possible. That way it comes to your country. So you don't want to be the 4,001 person. Then you're beyond the cap. So ਇਹ ਤਾਂ ਚਾਂਸ ਹੈ ਕਿ ਕੋਈ ਡਿਪੋਰਟੇਸ਼ਨ ਤਾਂ ਲੱਖਾਂ ਦੀ ਲੱਗੀ ਹੋਣੀ ਹੈ ਹਾਂਜੀ exactly ਨਹੀਂ ਕਰ ਰਹੇ ਤੇ ਡਿਪੋਰਟੇਸ਼ਨ ਕੈਂਸਲੇਸ਼ਨ ਕੱਲੀ 4000 ਨੂੰ ਹੀ ਮਿਲਣੀ ਆ ਸੋ ਬੀ ਕੇਅਰਫੁਲ ਜੇ ਕਰ ਸਕਦੇ ਹੋ ਤਾਂ ਐਸ ਸੂਨ ਐਸ ਪੋਸੀਬਲ ਅਪਲਾਈ ਕਰੋ ਹੁਣ ਜੇ ਅਗਲੇ ਨੇ ਅਪਲਾਈ ਕਰਤਾ ਤੇ 4000 ਦੇ ਵਿੱਚ ਨੰਬਰ ਨਹੀਂ ਆਇਆ ਫਿਰ ਇਹਦਾ ਮਤਲਬ ਡਿਪੋਰਟ ਹੋਣ ਦੇ ਪੂਰੇ ਚਾਂਸਸ ਬਣ ਗਏ ਨੇ Exactly. So cancellation ਤੁਸੀਂ cancellation ਕਰਦੀ ਉਹਦੇ ਨਾਲ ਵੀ is no guarantee ਤੁਸੀਂ ਮਿਲਣੀ ਆ The hardest part cancellation the case ਦੀ ਹੁੰਦੀ ਹੈ is you have to show ਜਿਹੜੀ hardship ਦੀ reason. So ਉਹਦੇ ਨਾਲ qualifying relative ਵਾਲਾ qualifying relative ਦੇ ਉਹਦੇ ਨਾਲ ਤੁਸੀਂ explain ਕਰਨਾ ਪੈਣਾ ਤੇ ਜੇ ਤੁਸੀਂ deport ਹੋ ਗਏ that person ਉਹਨਾਂ ਦੀ ਕੋਈ hardship ਹੋਏਗੀ if you're not in the country. Okay. So ਉਹ qualification ਕੀ ਹੈਗੀ ਆ qualifying relative ਦਾ ਮਤਲਬ ਕੀ ਆ Qualifying relative ਮਤਲਬ ਹੈਗਾ that ਜੇ ਤੁਸੀਂ husband, wife, children or parents ਜਿਹੜੇ ਕੋਈ US citizen ਹੋ ਗਏ or green card holders. Those are qualifying relatives. So ਉਹਦੇ ਨਾਲ those are qualifying relatives then you have to show that ਜੇ ਤੁਸੀਂ deport ਹੋ ਗਏ they will suffer some sort of hardship without you in the US. So family ਟੁੱਟ ਜਾਏਗੀ Exactly. Family ਟੁੱਟ ਜਾਣਾ ਜਿਹੜਾ ਇੱਕ social relation ਹੈ ਉਹਦਾ ਬ੍ਰੇਕ ਹੋਣਾ ਵੀ ਇਸ਼ੂ ਮੰਨਿਆ ਜਾਂਦਾ ਹੈ ਜਾਂ ਕੱਲਾ financial loss ਮੰਨਿਆ ਜਾਂਦਾ Yeah, it has to be a little bit more than family relationship and financial loss. ज़्यादा देखते हैं is कोई sometimes serious injury है या maybe your child has some kind of sickness or illness. Sort of parents है या maybe they're a bit older. Sort of dependent है या sort of बच्चा भी हैगा. Always sort of बच्चा sort of dependent ना हैगा. So it's a combination of financial and something else. Financially alone कल तो सी कर नहीं सकते अब थोड़ी prove नहीं होएगी. So it has to be more than just financially. So relation ਦਾ long distance ਹੋ ਜਾਣਾ ਮੈਟਰ ਨਹੀਂ ਕਰੇਗਾ ਪਰ family ਦਾ ਟੁੱਟ ਜਾਣਾ ਮੈਟਰ ਕਰਦਾ ਹੈ ਹਾਂਜੀ relationship it has to be immediate like I said other ਕਹਿ ਰਹੇ ਸੀਗੇ your spouse children or parents it can't be sort of cousin ਜੋ ਵੀ ਹੈਗਾ or distant cousin or ਕੋਈ relative it has to be a qualifying relative with conditions ਦੇ ਨਾਲ extreme hardship ਮਿਲ ਸਕਦੀ ਹੈ ਉਹਦੇ ਨਾਲ ਤੁਸੀਂ ਇੱਥੇ ਰਹਿ ਨਹੀਂ ਸਕਦੇ same thing ਦੂਸਰਾ ਆਪਸ਼ਨ ਵੀ ਕਹਿ ਸਕਦੇ you ਕਹਿ ਸਕਦੇ ਤੁਹਾਡੇ ਬੱਚੇ ਦੀ ਜੋ ਸੀ they can't live without you. They rely on you. It's not just you living for providing for them. जो sort of बच्चे हैं जो sort of parents भी हैं they're depending on you for everything. Okay. ਤੇ ਜਿਹੜੇ 10 ਸਾਲ ਆਪਾਂ ਕਹੇ ਆ ਕਿ 10 ਸਾਲ ਤੁਸੀਂ ਅਮਰੀਕਾ 'ਚ ਇਲੀਗਲ ਜਾਂ ਅਨਡਾਕੂਮੈਂਟਡ ਰਹੇ ਹੋਣੇ ਚਾਹੀਦੇ ਹੋ ਉਹ 10 ਸਾਲ ਕਿੱਦਾਂ ਗਿਣੇ ਜਾਣਗੇ ਜਿਹੜੇ ਅਨਡਾਕੂਮੈਂਟਡ ਹੈ ਕਈਆਂ ਦਾ ਕੋਈ ਰੈਕੋਰਡ ਹੀ ਨਹੀਂ ਕਦੋਂ ਇੱਥੇ ਲੈਂਡ ਹੋਇਆ ਹਾਂਜੀ ਸੋ 10 ਸਾਲ ਸ਼ੁਰੂ ਹੁੰਦੇ is prior to your deportation proceedings, right? So the 10 ਸਾਲ ਸ਼ੁਰੂ ਹੁੰਦੇ ਆ ਜੋ ਵੀ ਤੁਸੀਂ ਇੱਥੇ ਆਇਆ
whether ਤੁਸੀਂ undocumented through ਆਇਆ or whatever ਤੁਹਾਡੀ ਕੋਈ proof ਹੈਗਾ generally ਬੰਦੇ ਇੱਥੇ ਰਹਿੰਦੇ ਆ they come undocumented they still ਹਲੇ taxes ਵੀ pay ਕਰਦੇ taxes ਨਾਲ ਤੁਹਾਡੀ residency requirement ਬਣ ਸਕਦੀ ਹੈ 10 ਸਾਲ ਦੀ ਤੁਸੀਂ ਸ਼ੋ ਕਰਦੇ ਆ ਪਿਛਲੇ 10 ਸਾਲ ਦੇ ਬਾਅਦ ਤੁਸੀਂ taxes pay ਕਰ ਰਹੇ ਆ your ਤੁਹਾਡੀ residency ਬਣ ਗਈ but your 10 years doesn't is always prior to your deportation ਤੇ ਪਹਿਲਾਂ ਹੁੰਦੀ ਆ ਜੇ ਤੁਹਾਡੀ deportation ਤੇ ਤੁਸੀਂ ਆ ਗਏ ਫਿਰ ਤੁਸੀਂ 10 ਸਾਲ ਦਾ ਕਲਾਕ ਜੋ ਵੀ ਹੈਗਾ ਤੁਹਾਡਾ ਖਤਮ ਹੋ ਜਾਂਦਾ ਖਤਮ ਹੋ ਗਿਆ ਓਕੇ ਸੋ ਦੋ ਚੀਜ਼ਾਂ ਜੇ ਤੁਸੀਂ ਇੱਥੇ ਹੈਗੇ ਹੋ ਤੇ ਤੁਹਾਡੀ 6 ਸਾਲ ਬਾਅਦ deportation ਲੱਗੀ ਸੀ ਤਾਂ ਤੁਸੀਂ ਰਿਮੂਵਲ ਪ੍ਰੋਸੀਡਿੰਗ ਦੇ ਵਿੱਚ ਨਹੀਂ ਜਾ ਸਕਦੇ ਕੈਂਸਲੇਸ਼ਨ ਆਫ ਰਿਮੂਵਲ ਚ ਦੂਜੇ ਪਾਸੇ ਸਾਡੇ ਬਹੁਤ ਸਾਰੇ ਐਸੇ ਲੋਕ ਹੈਗੇ ਨੇ ਜਿਹੜੇ ਇਸ ਮੁਲਕ ਦੇ ਵਿੱਚ ਹੈਗੇ ਆ ਪਰ ਲਾਈਫ 'ਚ ਉਹਨਾਂ ਨੇ ਕਦੇ ਟੈਕਸ ਨਹੀਂ ਪੇ ਕੀਤੇ ਕਿ ਜੇ ਮੇਰੀ ਕਮਾਈ ਬਹੁਤ ਘੱਟ ਹੈ ਜਾਂ ਮੈਂ ਇੰਡੀਆ ਭੇਜ ਦਿੰਦਾ ਤਾਂ ਉਹਨਾਂ ਦੇ ਵਾਸਤੇ ਇਹ ਚੀਜ਼ ਨੁਕਸਾਨ ਵਾਲੀ ਹੈ ਕਿਉਂਕਿ ਤੁਸੀਂ ਕਿਸੇ ਤਰ੍ਹਾਂ ਸਰਕਾਰ ਦੇ ਰੈਕੋਰਡ ਤੇ ਨਹੀਂ ਹੋ ਜੇ ਤੁਹਾਡਾ ਇੱਥੇ ਆਉਂਦੇ ਦੀ ਸਟੈਂਪ ਨਹੀਂ ਲੱਗੀ ਵੀ ਤੁਸੀਂ ਫਲਾਣੇ ਦਿਨ ਐਂਟਰ ਹੋਏ ਸੀ ਸੋ ਉਹ ਚੀਜ਼ ਮੁਸ਼ਕਲ ਵਾਲੀ ਹੈ ਮੈਨੂੰ ਲੱਗਦਾ ਕਿ ਜਿਹੜੀ ਆਪਾਂ ਬਾਰ-ਬਾਰ ਪਹਿਲੇ ਐਪੀਸੋਡਸ ਵਿੱਚ ਗੱਲ ਕਰਦੇ ਆਏ ਆ ਮੋਰਲ ਸਿਟੀਜ਼ਨ ਆਪਣੇ ਆਪ ਨੂੰ ਸਾਬਤ ਕਰਨ ਵਾਲੀ ਟੈਕਸ ਜ਼ਰੂਰ ਭਰੋ ਆਪਣੇ ਆਪ ਨੂੰ ਮੁਲਕ ਦੇ ਸਟਰਕਚਰ ਦਾ ਹਿੱਸਾ ਬਣਾਓ ਐਗਜ਼ੈਕਟਲੀ ਧਿਆਨ ਰੱਖੋ ਪਲੀਜ਼ ਇਹ ਚੀਜ਼ ਇੰਪੋਰਟੈਂਟ ਹੈ ਇਹ ਚੀਜ਼ ਧਿਆਨ 'ਚ ਰੱਖਣ ਵਾਲੀ ਹੈ ਓਕੇ ਇੱਕ ਤਾਜ਼ਾ ਅਪਡੇਟ ਮੇਰੇ ਕੋਲ ਉਹਦਾ ਥੋੜਾ ਜਿਹਾ ਇਨਫੋਰਮੇਸ਼ਨ ਹੈਗੀ ਬਟ ਆਈ ਵਾਂਟ ਯੂ ਟੂ ਐਕਸਪਲੇਨ ਇਟ ਪਰੇਰਾ ਵਰਸਸ ਸੈਸ਼ਨ ਦਾ ਜਿਹੜਾ ਕੇਸ ਹੈ ਸੁਪਰੀਮ ਕੋਰਟ ਨੇ ਡਿਸਾਈਡ ਕੀਤਾ ਸੀਗਾ deportation terminate ਹੋਈ ਸੀ ਉਹ ਕਿੱਦਾਂ ਹੋਈ ਹੈ So this is a brand new case ਸ਼ਾਇਦ maybe 2-3 week ਹੋ ਗਏ ਹਾਂਜੀ from Supreme Court ਇਸ ਕੇਸ ਦੇ ਨਾਲ the issue ਸੀ ਜਿਹੜੀ ਜਦੋਂ ਬੰਦੇ ਆਉਂਦੇ ਆ they get entered into deportation pleadings ਉਹਨਾਂ ਨੂੰ ਨੋਟਿਸ ਮਿਲਦਾ ਨੋਟਿਸ ਕਹਿੰਦਾ you have to go to court usually ਕਹਿੰਦਾ you know ਇਸ ਦਿਨ ਆਣਾ ਇਸ ਟਾਈਮ ਆਣਾ ਇਸ ਕੋਰਟ ਤੇ ਜਾਣਾ ਪੈਣਾ ਕਿਹੜੀ ਅਦਾਲਤ 'ਚ ਕਿਹੜੇ ਦਿਨ ਕਿਹੜੇ ਸਮੇਂ ਤੇ ਐਗਜ਼ੈਕਟਲੀ ਸੋ ਹੁਣ ਜਿਹੜੀ ਇਸ ਕੇਸ ਤੇ ਦੁਬਾਰੇ ਹੈਗੇ ਸੀ ਜਿਹੜੀ ਨੋਟਿਸ ਮਿਲਿਆ ਸੀ ਬੰਦੇ ਨੂੰ ਉਸ ਨੋਟਿਸ ਕੁਝ ਲਿਖਿਆ ਨਹੀਂ ਸੀਗਾ ਸਿਰਫ ਇਹਨਾਂ ਲਿਖਿਆ ਸੀ ਅਦਾਲਤ 'ਚ ਪਹੁੰਚੋ ਐਗਜ਼ੈਕਟਲੀ ਬਸ ਕਹਿੰਦੇ ਸੀ ਕਿ ਤੁਸੀਂ ਵੇਟ ਕਰੋ ਤੁਹਾਡੀ ਡੇਟ ਬਾਅਦ 'ਚ ਆਏਗੀ ਤੇ ਬਾਅਦ 'ਚ ਇਸ ਬੰਦੇ ਨੇ he moved from his location ਉਹਨੇ US government ਕਹਿੰਦੇ ਸੀ we mailed it to you ਅਸੀਂ ਨੋਟਿਸ ਦੇਤਾ ਪਰ ਬੰਦੇ ਨੂੰ ਕਦੇ ਮਿਲਿਆ ਨਹੀਂ he never received it ਫਿਰ ਕੋਰਟ ਜਾ ਕੇ by default non appearance ਦੇ ਨਾਲ he was ordered deported so ਇਸ ਕੇਸ ਦੇ ਨਾਲ ਹੁਣ Supreme Court ਕਹੇਗੀ that if you get a situation like this they must give you proper notice matlab meaning the exact location the exact time and the courthouse that you have to appear to so responsibility ਜਿਹੜੀ ਹੈ USCIS ਜਾਂ border patrol ਜਾਂ ICE ਦੀ ਫਿਕਸ ਹੋਈ ਆ ਕਿ ਬੰਦੇ ਨੂੰ ਜਦੋਂ ਤੁਸੀਂ ਤੋਰ ਰਹੇ ਹੋ ਕਿ ਤੈਨੂੰ ਅਸੀਂ ਪ੍ਰੋਸੀਡਿੰਗ ਦੇ ਵਿੱਚ ਲਿਆਣਾ ਆ ਤਾਂ ਉਹਨੂੰ ਡਿਟੇਲ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ ਕਿ ਕਦੋਂ ਕੋਰਟ ਪਹੁੰਚੇ exactly ਉਹ language exactly what the language of the court use detailed information ਚਾਹੀਦੀ ਹੈ ਜੇ ਬੰਦੇ ਨੂੰ ਪਤਾ ਨਹੀਂ ਹੈਗਾ ਕਿੱਥੇ ਜਾਣਾ ਕਿਹੜੇ ਟਾਈਮ ਤੇ ਜਾਣਾ how can you say he's going to appear if he doesn't ਉਹਨਾਂ ਕੋਲ ਕੋਈ ਪਤਾ ਨਹੀਂ ਹੈਗਾ knowledge ਨਹੀਂ ਹੈਗੀ and ਆ ਕੇਸ ਦੇ ਬਾਰੇ ਸੇਮ ਸੀਗਾ ਬੰਦਾ 6 ਸਾਲ ਵਾਸਤੇ ਸੀਗਾ ਉਹਦੀ deportation ਹੋ ਗਈ ਸੀਗੀ ਪਰ ਉਹ 10 ਸਾਲ ਦੀ ਕੁਆਲੀਫਿਕੇਸ਼ਨ ਬਣਨੀ ਨਹੀਂ ਉਹਦੀ but ਆ ਕੇਸ ਦੇ ਬਾਅਦ ਉਹਦੀ deportation removal ਹੋ ਗਈ ਸੀ ਔਰ ਪਤਾ ਨਹੀਂ ਸੀਗਾ he was in removal proceedings ਫਿਰ another 5 years later on ਉਹਦੇ 10 ਸਾਲ ਬਣ ਗਏ but ਕੇਸ ਆਰਗੂ ਕੀਤਾ ਸੀਗਾ ਮੈਨੂੰ ਕੋਈ ਪਤਾ knowledge ਨਹੀਂ ਸੀਗਾ ਮੈਂ deportation ਸੀਗਾ so on that notice ਅਸੀਂ ਕਹਿੰਦੇ notice to appear NTA ਕਹਿੰਦਾ it should say exact ਕਿਹੜੇ date ਤੇ ਕਿਹੜੇ time ਉੱਥੇ ਪੇਪਰ ਤੇ ਨੀਚੇ ਲਿਖਿਆ ਹੋਇਆ date and time it always says date and time as a standard form right generally ਉੱਥੇ ਪਾਉਂਦੇ is to be determined or you'll be provided information later on ਹੁਣ requirement ਹੈਗੀ ਆ ਕੋਰਟ ਨੇ ਰੂਲ ਕੀਤੀ ਹੈ ਜੇ ਤੁਸੀਂ ਤੁਹਾਡੀ NTA ਤੇ ਕੁਝ ਲਿਖਿਆ ਹੋਇਆ ਨਹੀਂ ਨਾ ਤੁਹਾਡੇ NTA ਟਰਮੀਨੇਟ ਹੋ ਗਿਆ ਆਟੋਮੈਟਿਕਲੀ ਸੋ ਤੁਹਾਡੀ ਰਿਮੂਵਲ ਪ੍ਰੋਸੀਡਿੰਗਸ ਉਹਦੀ ਬੰਦ ਹੀ ਨਹੀਂ so ਪੂਰਾ ਕੇਸ ਜਿਹੜਾ deportation ਕੇਸ it will be terminated ਸੋ ਇਹ ਧਿਆਨ ਨਾਲ ਦੇਖ ਲਓ ਜੇ ਤੁਹਾਡੇ ਕੋਲ ਕਿਤੇ ਵੀ ਇਦਾਂ ਦੀ ਕੋਈ ਪ੍ਰੋਸੀਡਿੰਗ ਆਈ ਹੋਈ ਹੈ ਚਿੱਠੀ ਤੇ ਉਹਦੇ ਵਿੱਚ ਤੁਹਾਨੂੰ ਕੋਰਟ ਦੀ ਡੇਟ ਨਹੀਂ ਮਿਲੀ ਹੋਈ ਤਾਂ ਤੁਹਾਡਾ ਲਾਇਰ ਤੁਹਾਨੂੰ ਇਹ ਦੱਸ ਦੇਗਾ ਕਿ ਇਹ NTA ਜਿਹੜਾ ਆ ਉਹ ਖਤਮ ਹੋ ਚੁੱਕਿਆ ਉਹ ਆਪਣੇ ਆਪ ਦੇ ਔਰ ਇਹ ਸਿਰਫ 2-3 ਹਫ਼ਤੇ ਪੁਰਾਣਾ ਫੈਸਲਾ ਹੈ ਇਸ ਲਈ ਇਹਨੂੰ ਦੁਬਾਰਾ ਜ਼ਰੂਰ ਆਪਣੇ ਡਾਕੂਮੈਂਟਸ ਨੂੰ ਦੇਖਿਓ ਪੁਰਾਣੇ ਡਾਕੂਮੈਂਟਸ ਦੇ ਆਸਰੇ ਨਾਲ ਰਹੋ ਔਰ ਪੁਰਾਣੀ ਸਲਾਹ ਦੇ ਆਸਰੇ ਨਾਲ ਰਹੋ ਜੇ ਤੁਹਾਡੇ ਲਾਇਰ ਨੂੰ ਇਸ ਗੱਲ ਦਾ ਨਹੀਂ ਪਤਾ ਤਾਂ ਇਸ ਗੱਲ ਦੀ ਰੈਫਰੈਂਸ ਲੈ ਕੇ ਜਾਇਓ ਮੈਂ ਦੁਬਾਰਾ ਫੇਰ ਦੱਸ ਦਵਾਂ ਇਹ ਕੇਸ ਪਰੇਰਾ ਵਰਸਸ ਸੈਸ਼ਨ ਹੈ 2018 ਦਾ ਸੁਪਰੀਮ ਕੋਰਟ ਆਫ ਯੂਨਾਈਟਿਡ ਸਟੇਟਸ ਦਾ ਕੇਸ ਹੈ ਜਦੋਂ ਬੰਦੇ ਦੀ deportation ਰੱਦ ਕੀਤੀ ਗਈ ਸੁਪਰੀਮ ਕੋਰਟ ਦੇ ਵੱਲੋਂ ਓਕੇ ਸੋ ਆਪਾਂ ਉਸ ਇੰਪੋਰਟੈਂਟ ਇਸ਼ੂ ਵੱਲ ਚਲੀ ਜਿਹੜਾ ਸੁਰੱਖਿਆ ਦਾ ਹਿੱਸਾ ਰਿਹਾ ਆ ਪਿਛਲੇ ਲਗਾਤਾਰ ਖਬਰਾਂ ਦੇ ਵਿੱਚ ਉਹਦੇ ਵਿੱਚ ਪਹਿਲਾਂ ਪਰਿਵਾਰਾਂ ਦੇ ਕੋਲੋਂ ਬੱਚਿਆਂ ਨੂੰ ਅੱਡ ਕੀਤਾ ਗਿਆ ਫਿਰ ਉਸ ਤੋਂ ਬਾਅਦ ਇੱਕ ਪੋਲੀਟੀਕਲ ਸਟੈਂਡ ਇਹ ਲੈ ਸਿੰਪਥੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਅਸੀਂ ਬੱਚਿਆਂ ਨੂੰ ਵਾਪਸ ਜੋੜ ਰਹੇ ਹਾਂ ਪਰ ਉਹਨਾਂ ਵਿੱਚ 1-1 ਸਾਲ ਦੇ ਬੱਚੇ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਮੇਰੇ ਮਾਪੇ ਕੌਣ ਨੇ ਸੋ ਉਹ ਸਾਰੀ ਹਾਲਾਤ ਹੁਣ ਕਿੱਥੇ ਖੜੀ ਹੋ ਰਹੀ ਹੈ ਤੇ ਉਸ ਹਾਲਾਤ ਦੇ ਵਿੱਚ ਉਹ ਲੋਕ ਕੀ ਕਰਨ ਜਿਹੜੇ ਪਰਿਵਾਰਾਂ ਸਣੇ ਆ ਰਹੇ ਸੀ ਬਾਰਡਰ ਤੇ ਉਹਨਾਂ ਨੂੰ ਬਹੁਤ ਖਤਰਾ ਹੈ ਇਸ ਵੇਲੇ ਕਿ ਸਾਡਾ ਕੀ ਬਣੂਗਾ right ਹੁਣ ਕੋਸ਼ਿਸ਼ ਕਰ ਰਿਹਾ ਗਵਰਨਮੈਂਟ ਕਹਿ ਰਹੀ ਹੈ ਕੋਈ ਕੋਸ਼ਿਸ਼ ਕਰ ਰਿਹਾ to reunite ਸਾਰੇ ਫੈਮਿਲੀਜ਼ ਜੋ ਵੀ ਹੈਗੇ as soon as possible
but at the same time ਜਦੋਂ ਤੁਸੀਂ ਨਿਊਜ਼ ਤੁਸੀਂ ਦੇਖ ਰਹੇ ਆ ਕੋਈ ਸਵਾਲ ਪੁੱਛਦਾ ਕਿੱਥੇ ਕੀ ਹੋ ਰਿਹਾ ਹੈ ਕਿਹੜੇ ਟਾਈਮ ਕਿਦੋਂ ਸਾਰੀ ਫੈਮਿਲੀ ਯੂਨਾਈਟ ਕੋਈ ਇਨਫੋਰਮੇਸ਼ਨ ਦਿੰਦੇ ਨਹੀਂ ਅਸੀਂ ਕਹਿੰਦੇ is gag order right so government ਨੂੰ ਜਾਣ ਕੇ ਜੋ ਵੀ ICE detention centers ਹੈਗੇ ਉਹਨਾਂ ਨੂੰ gag order ਦੱਸਿਆ don't give them any information now because ਉਹਨਾਂ ਨੂੰ ਹਲੇ ਪਤਾ ਨਹੀਂ ਹੈਗਾ ਅਸੀਂ ਕਿੱਥੇ ਕਿਹੜਾ time frame ਲੱਗਦਾ ਕਿੱਥੇ ਯੂਨਾਈਟ ਹੋ ਰਿਹਾ so they don't know the information yet but generally they're trying as quick as possible to unite as many people ਜੇ information ਹੈਗੀ ਆ sometimes ਤੁਸੀਂ ਕਹਿ ਰਹੇ ਸੀਗੇ ਜੇ ਬੱਚੇ 3 ਸਾਲ ਦੇ ਅੰਡਰ ਹੈਗੇ ਉਹਨਾਂ ਨੂੰ ਪਤਾ ਨਹੀਂ ਕਿੱਥੇ ਰਹਿੰਦੇ ਆ ਫਾਦਰਸ ਨਾਮ ਕੀ ਕੁਛ ਹੈਗਾ date of birth parents ਦਾ ਕੀ ਹੈਗਾ ਪਤਾ ਨਹੀਂ ਉਹਨਾਂ ਨੂੰ ਸਾਰਾ ਕੁਝ ਪਤਾ ਨਹੀਂ ਹੈਗਾ but those who are older ਉਹਨਾਂ ਨੂੰ ਸਾਰਾ ਕੁਝ a little bit more information ਹੈਗੀ ਆ parents and now so they can reunite those families a little bit easier but still it's very unclear ਕੀ ਕੁਛ ਹੈ ਰਿਹਾ time frame ਕਿਹੜਾ ਹੈਗਾ unite ਕਰਨ ਵਾਸਤੇ but they're trying as quickly as possible is the best answer that we're giving. हाले तक right now there's no status कोई है नहीं update है नहीं कि कौन reunite हो गया कि नहीं so that's और ये भी पता नहीं कि जे reunite हो गए ਤਾਂ ਉਹ ਰਹਿਣਗੇ ਕਿ ਉਹਨਾਂ ਨੂੰ ਡੀਪੋਰਟ ਕੀਤਾ ਜਾਏਗਾ exactly right ਓਕੇ ਸੋ ਇੱਕ ਇਸ਼ੂ ਜਿਹਦੇ 'ਚ ਅਸੀਂ ਪੀਟੀਸੀ ਨਿਊਜ਼ ਲਗਾਤਾਰ ਰਿਪੋਰਟਿੰਗ ਕੀਤੀ ਹੈ ਤੁਹਾਨੂੰ ਸ਼ੈਡਨ ਜੇਲ੍ਹ ਦੇ ਬਾਹਰੋਂ ਵੀ ਕੀਤੀ ਹੈ ਟਕੋਮਾ ਜੇਲ੍ਹ ਦੇ ਬਾਹਰੋਂ ਵੀ ਕੀਤੀ ਹੈ ਔਰੇਗਨ ਔਰ ਸਿਐਟਲ ਦੇ ਵਿੱਚ ਜਾ ਕੇ ਕਿ ਕਿਸੇ ਨੂੰ ਵੀ ਕਮਿਊਨੀਕੇਟ ਨਹੀਂ ਕੀਤਾ ਕਰਨ ਦਿੱਤਾ ਜਾ ਰਿਹਾ ਜਿੱਥੇ ਸਿੱਖ ਫੈਮਿਲੀਜ਼ ਵੀ ਮੌਜੂਦ ਨੇ ਸਿੱਖ ਨੌਜਵਾਨ ਵੀ ਮੌਜੂਦ ਨੇ ਜਿਹੜੇ ਇੱਥੇ ਅਨਡਾਕੂਮੈਂਟਡ ਕ੍ਰਾਸ ਕਰਕੇ ਆਏ ਸੀ ਉਹ ਸਿਚੁਏਸ਼ਨ ਗੈਗ ਆਰਡਰ ਦੀ ਜਿਹੜੀ ਸੀ ਗੱਲ ਕੀਤੀ ਉਹ ਮੌਜੂਦ ਹੈ ਹੁਣ ਫਿਰ ਉਹਨਾਂ ਦੇ ਵਾਸਤੇ ਕੋਈ ਰਾਹ ਬਚਦਾ ਹੈ ਸਿਰਫ ਇਸ ਵੇਲੇ ਉਹ ਸਰਕਾਰ ਦੇ ਤਰਸ ਦੇ ਆਧਾਰ ਤੇ ਬਚੇ ਹੋਏ ਨੇ ਜਾਂ ਉਹਨਾਂ ਕੋਲ ਕੋਰਟ ਦਾ ਰਸਤਾ ਹਲੇ ਹੈ ਕੋਰਟ ਦਾ ਰਸਤਾ ਹੈਗਾ because ਉਹਨਾਂ ਦੀ ਹਲੇ due process ਬਣਦੀ ਹੈ as coming to United States you have a thing constitutional right ਜਿਹਾ ਅਸੀਂ ਕਹਿੰਦੇ is right to due process ਉਹਦੀ meaning ਹੈਗੀ ਆ you can argue and fight your case court ਦੇ ਵਿੱਚ so ਜੋ ਵੀ ਤੁਹਾਡੀ status ਹੈਗੀ ਹੈ whether ਤੁਸੀਂ undocumented ਹੈਗੇ ਕਿ ਨਹੀਂ ਹੈਗੇ ਤੁਹਾਡੀ due process ਦੀ right ਬਣਦੀ ਹੈ so whether you're here you've been detained you can still technically fight to stop your deportation whether ਤੁਸੀਂ asylum basically ਤੁਸੀਂ ਕਹਿ ਸਕਦੇ ਮੈਂ ਇੱਥੇ asylum ਵਾਸਤੇ ਆਇਆ so with that you can be ਤੁਹਾਨੂੰ ਲਾਇਰ ਨੂੰ ਕੰਟੈਕਟ ਕਰਨ ਦਾ ਟਾਈਮ ਮਿਲੇਗਾ 21 ਦਿਨ ਮਿਲਣਗੇ ਜਿਹਦੇ ਅੰਦਰ ਤੁਸੀਂ ਪਟੀਸ਼ਨ exactly ਹਾਂਜੀ so that's basically what it is ਆਲਰਾਈਟ ਸੋ ਇਸ ਐਪੀਸੋਡ ਦੇ ਵਿੱਚ ਇਹਨਾਂ ਗੱਲਾਂ ਬਾਤਾਂ ਦੇ ਨਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਪਰ ਇੱਕ ਵਾਰ ਫੇਰ ਚੇਤਾ ਕਰਾ ਰਹੇ ਹਾਂ ਕਿ ਤੁਸੀਂ ਜੇ ਇੱਥੇ ਅਨਡਾਕੂਮੈਂਟਡ ਹੈਗੇ ਹੋ ਬੇਸ਼ੱਕ ਤੁਸੀਂ ਕੰਮ ਕਰ ਰਹੇ ਹੋ ਕੋਈ ਨਾ ਕੋਈ ਪ੍ਰੋਸੈਸ ਸ਼ੁਰੂ ਕਰੋ ਜਿਹਦੇ ਤੁਸੀਂ ਟੈਕਸੇਸ਼ਨ ਦੇ ਅੰਡਰ ਆਓ ਤਾਂ ਕਿ ਤੁਸੀਂ ਆਪਣੇ ਜੋਗਾ ਬੈਕਅਪ ਤਿਆਰ ਕਰ ਸਕੋ ਜੇ ਤੁਹਾਡੀ ਜਾਣ ਪਛਾਣ ਦਾ ਕੋਈ ਸ਼ਖਸ ਇਸ ਵੇਲੇ ਕਿਸੇ ਵੀ ਜੇਲ੍ਹ ਦੇ ਅੰਦਰ ਬੰਦ ਹੈ ਜਿਹੜਾ ਇਸ ਅਸਾਲਮ ਦੀ ਐਪਲੀਕੇਸ਼ਨ ਪਾ ਰਿਹਾ ਆ ਜਾਂ ਕਿਸੇ ਤਰ੍ਹਾਂ ਅਮਰੀਕਾ ਦੇ ਵਿੱਚ ਆਪਣੀ ਢਾਰਸ ਚਾਹੁੰਦਾ ਤਾਂ ਉਹਦੇ ਵਾਸਤੇ ਵਕੀਲ ਦਾ ਇੰਤਜ਼ਾਮ ਛੇਤੀ ਤੋਂ ਛੇਤੀ ਕਰੋ ਸਿਚੁਏਸ਼ਨ ਬਦਲ ਚੁੱਕੀ ਹੈ ਹਾਲਾਤ ਖਾਸੇ ਤਣਾਅਮਈ ਹੋ ਚੁੱਕੇ ਨੇ ਬਹੁਤ ਜ਼ਿਆਦਾ ਵੱਡਾ ਖਤਰਾ ਹੈ ਕਿ ਕਿਸੇ ਵੇਲੇ ਵੀ ਬਿਨਾਂ ਇਨਫੋਰਮੇਸ਼ਨ ਲੋਕਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਕਿਉਂਕਿ ਕਾਨੂੰਨ ਦੀ ਇੰਟਰਪ੍ਰੀਟੇਸ਼ਨ ਚੇਂਜ ਕੀਤੀ ਜਾ ਰਹੀ ਹੈ ਕਾਨੂੰਨ ਚਾਹੇ ਨਾ ਬਦਲਿਆ ਜਾਵੇ ਸੋ ਇਸ ਗੱਲ ਦਾ ਧਿਆਨ ਰੱਖੋ ਫਿਲਹਾਲ ਇਸ ਐਪੀਸੋਡ ਦੇ ਵਿੱਚ ਇਜਾਜ਼ਤ ਚਾਹੁੰਦੇ ਹਾਂ ਅਸੀਂ ਤੁਹਾਨੂੰ ਦੁਬਾਰਾ ਫੇਰ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ ਸਿੰਘ ਲਾਅ ਗਰੁੱਪ ਦੇ ਨਾਲ ਵਾਇਲੈਂਸ ਅਗੇਂਸਟ ਵੂਮਨ ਤੇ ਹੋਰ ਸਾਰੇ ਇਸ਼ੂਜ਼ ਦੇ ਉੱਤੇ ਗੱਲ ਕਰਾਂਗੇ ਅਗਲੇ ਐਪੀਸੋਡ 'ਚ